ਲਓ ਜੀ ਦੋਸਤੋ, ਇੱਕ ਨਾ ਤੁਹਾਨੂੰ ਆਪਾਂ ਇੱਕ ਸ਼ਾਰਟ ਵੀਡੀਓ ਦੇ ਜ਼ਰੀਏ ਇੱਕ ਆਪਾਂ ਝੋਟੀ ਦਿਖਾਉਣ ਲੱਗੇ ਹਾਂ। 15 ਕਿਲੋ ਦੁੱਧ ਤਿਆਰੀ ਦਾ ਅਤੇ 10-12 ਦਿਨਾਂ ਦੀ ਸੂਈ ਹੋਈ ਹੈ ਝੋਟੀ, ਅਤੇ ਪਿੰਡ ਖੜ੍ਹੀ ਹੈ ਦੋ ਮਾਜਰਾ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ। ਨੰਬਰ ਸਕਰੀਨ 'ਤੇ ਕੋਈ ਭਰਾ ਨੂੰ ਕੋਈ 15 ਲੀਟਰ ਤਿਆਰ ਦਾ ਜਾਨਵਰ ਚਾਹੀਦਾ ਹੋਵੇ, ਹੈ ਨਾ ਬਾਈ, ਕਹਿੰਦਾ ਵੀ ਆਪਾਂ 2 ਡੰਗ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਜ਼ਿਲ੍ਹਾ ਮੋਹਾਲੀ, ਪਿੰਡ ਦੋ ਮਾਜਰਾ, ਤਹਿਸੀਲ ਖਰੜ। 2 ਕੀ 3 ਕੀ 4 ਡੰਗ ਚਵਾਈ ਕਰ ਲਓ, 15 ਕਿਲੋ ਤਿਆਰੀ ਦਾ ਦੁੱਧ ਆ ਝੋਟੀ ਥੱਲੇ। ਵਧੀਆ ਝੋਟੀ ਆ, ਦੂਸਰਾ ਸੂਆ ਝੋਟੀ ਆ, ਥਣ ਲੇਵਾ ਤੁਹਾਡੇ ਸਾਹਮਣੇ ਆ ਸਕਰੀਨ 'ਤੇ, ਸਾਫ਼ ਸਫਾਈ ਆ, ਵਧੀਆ ਖੁੱਲ੍ਹੇ ਆਡਰ ਦੀ ਆ। ਨੰਬਰ ਸਕਰੀਨ 'ਤੇ ਆ, ਰੇਟ ਵਾਈ ਨਾਲ ਫੋਨ ਕਰਕੇ ਮੁਕਾ ਲਓ। ਅਤੇ ਜ਼ਿਲ੍ਹਾ ਮੋਹਾਲੀ, ਪਿੰਡ ਦਾਉ ਮਾਜਰਾ, ਤਹਿਸੀਲ ਖਰੜ, ਦੂਸਰਾ ਸੂਆ ਝੋਟੀ, 15 ਕਿਲੋ ਬਾਈ ਦੇ ਦੱਸਣ ਮੁਤਾਬਕ 15 ਕਿਲੋ ਦੁੱਧ ਤਿਆਰੀ ਦਾ। ਲਓ ਜੀ ਦੋਸਤੋ, ਇੱਕ ਨਾ ਤੁਹਾਨੂੰ ਆਪਾਂ ਇੱਕ ਸ਼ਾਰਟ ਵੀਡੀਓ ਦੇ ਜ਼ਰੀਏ ਇੱਕ ਆਪਾਂ ਝੋਟੀ ਦਿਖਾਉਣ ਲੱਗੇ ਹਾਂ। 15 ਕਿਲੋ ਦੁੱਧ ਤਿਆਰੀ ਦਾ ਅਤੇ 10-12 ਦਿਨਾਂ ਦੀ ਸੂਈ ਹੋਈ ਹੈ ਝੋਟੀ, ਅਤੇ ਪਿੰਡ ਖੜ੍ਹੀ ਹੈ ਦੋ ਮਾਜਰਾ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ। ਨੰਬਰ ਸਕਰੀਨ 'ਤੇ ਕੋਈ ਭਰਾ ਨੂੰ ਕੋਈ 15 ਲੀਟਰ ਤਿਆਰ ਦਾ ਜਾਨਵਰ ਚਾਹੀਦਾ ਹੋਵੇ, ਹੈ ਨਾ ਬਾਈ, ਕਹਿੰਦਾ ਵੀ ਆਪਾਂ 2 ਡੰਗ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਜ਼ਿਲ੍ਹਾ ਮੋਹਾਲੀ, ਪਿੰਡ ਦੋ ਮਾਜਰਾ, ਤਹਿਸੀਲ ਖਰੜ। 2 ਕੀ 3 ਕੀ 4 ਡੰਗ ਚਵਾਈ ਕਰ ਲਓ, 15 ਕਿਲੋ ਤਿਆਰੀ ਦਾ ਦੁੱਧ ਆ ਝੋਟੀ ਥੱਲੇ। ਵਧੀਆ ਝੋਟੀ ਆ, ਦੂਸਰਾ ਸੂਆ ਝੋਟੀ ਆ, ਥਣ ਲੇਵਾ ਤੁਹਾਡੇ ਸਾਹਮਣੇ ਆ ਸਕਰੀਨ 'ਤੇ, ਸਾਫ਼ ਸਫਾਈ ਆ, ਵਧੀਆ ਖੁੱਲ੍ਹੇ ਆਡਰ ਦੀ ਆ। ਨੰਬਰ ਸਕਰੀਨ 'ਤੇ ਆ, ਰੇਟ ਵਾਈ ਨਾਲ ਫੋਨ ਕਰਕੇ ਮੁਕਾ ਲਓ। ਅਤੇ ਜ਼ਿਲ੍ਹਾ ਮੋਹਾਲੀ, ਪਿੰਡ ਦਾਉ ਮਾਜਰਾ, ਤਹਿਸੀਲ ਖਰੜ, ਦੂਸਰਾ ਸੂਆ ਝੋਟੀ, 15 ਕਿਲੋ ਬਾਈ ਦੇ ਦੱਸਣ ਮੁਤਾਬਕ 15 ਕਿਲੋ ਦੁੱਧ ਤਿਆਰੀ ਦਾ। ਲੈ ਮਿੱਤਰੋ, ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।